ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੀਆਂ ਵੀਡੀਓਜ਼ ਨੂੰ ਲਾਈਕ, ਸਪੋਰਟ ਅਤੇ ਸ਼ੇਅਰ ਕਰਦੇ ਹੋ ਅਤੇ ਬੇਨਤੀ ਇਹੀ ਆ, ਜੇ ਹੋਰ ਵੀਡੀਓਜ਼ ਲੈ ਕੇ ਆਉਂਦਾ ਰਹਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਮੈਨੂੰ ਹੌਸਲਾ ਮਿਲਦਾ ਰਹੇ। ਧੰਨਵਾਦ। ਤੁਸੀਂ ਸਾਰੇ ਅਰਦਾਸ ਬਾਰੇ ਜਾਣਦੇ ਹੋ, ਅਰਦਾਸ ਤੁਸੀਂ ਨਿੱਜੀ ਕਰਦੇ ਵੀ ਹੋ, ਅਰਦਾਸ ਵਿੱਚ ਤੁਸੀਂ ਹਾਜ਼ਰੀ ਗੁਰਦੁਆਰਾ ਸਾਹਿਬ ਵੀ ਲਗਾਉਂਦੇ ਹੋ। ਅਰਦਾਸ ਵਿੱਚ ਪਹਿਲਾਂ ਗੁਰੂ ਸਾਹਿਬਾਨਾਂ ਦਾ ਜ਼ਿਕਰ ਆਉਂਦਾ ਆ, ਉਸ ਤੋਂ ਬਾਅਦ ਚਾਰ ਸਾਹਿਬਜ਼ਾਦਿਆਂ ਦਾ, ਪੰਜ ਪਿਆਰਿਆਂ ਦਾ ਜ਼ਿਕਰ ਆਉਂਦਾ ਆ, ਉਸ ਤੋਂ ਬਾਅਦ ਜ਼ਿਕਰ ਆਉਂਦਾ ਆ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਹੈ ਨਾ, ਆ ਸਾਰਾ ਜ਼ਿਕਰ ਆਉਂਦਾ ਆ। ਦੇਖੋ, ਇਹ ਸ਼ਹੀਦ ਉਹ ਨੇ ਜਿਨ੍ਹਾਂ ਨੂੰ ਦੁਨੀਆ ਵਿੱਚ ਦੋ ਟਾਈਮ ਯਾਦ ਕੀਤਾ ਜਾਂਦਾ। ਦੋ ਟਾਈਮ ਤਾਂ ਨਹੀਂ ਯਾਦ ਕੀਤਾ ਜਾਂਦਾ, ਦੋ ਤੋਂ ਵੱਧ ਸਮਾਂ ਯਾਦ ਕੀਤਾ ਜਾਂਦਾ। ਕਿਵੇਂ? ਜਿਵੇਂ ਇੰਡੀਆ ਦੇ ਵਿੱਚ ਦੋ ਟਾਈਮ ਗੁਰਦੁਆਰਾ ਸਾਹਿਬ ਅਰਦਾਸ ਹੋਣੀ ਓ ਹੋਣੀ ਆ, ਹੈ ਨਾ, ਘੱਟੋ ਘੱਟ ਦੋ ਟਾਈਮ ਸਵੇਰ ਸ਼ਾਮ ਅਰਦਾਸ ਹੋਣੀ ਆ ਘੱਟੋ ਘੱਟ। ਉਸ ਅਰਦਾਸ ਵਿੱਚ ਇਹਨਾਂ ਨੂੰ ਯਾਦ ਕੀਤਾ ਜਾਂਦਾ ਆ ਸੰਗ ਦੇ ਰੂਪ ਵਿੱਚ। ਜੇ ਕੋਈ ਨਿੱਜੀ ਆਪਣਾ ਨਿਤਨੇਮ ਕਰਦਾ ਆ ਉਹ ਵੀ ਯਾਦ ਕਰਦਾ ਆ, ਜੇ ਇੰਡੀਆ ਵਿੱਚ ਰਾਤ ਆ ਫੋਰਨ ਕੰਟਰੀ ਵਿੱਚ ਦੇਣਾ ਉੱਥੇ ਯਾਦ ਕਰਦੇ ਨੇ, ਹੈ ਨਾ। ਕਹਿਣ ਦਾ ਭਾਵ ਇਹਨਾਂ ਨੂੰ ਲਗਾਤਾਰ ਯਾਦ ਕੀਤਾ ਜਾਂਦਾ, ਲਗਾਤਾਰ। ਕਿੰਨਾ ਵੱਡਾ ਕੰਮ ਕਰ ਗਏ ਇਹ। ਜੇ ਕੋਈ ਪ੍ਰਧਾਨ ਮੰਤਰੀ ਮੁੱਖ ਮੰਤਰੀ ਆ ਉਹਨੂੰ 5 ਸਾਲ ਯਾਦ ਕਰਨਗੇ, 10 ਸਾਲ ਯਾਦ ਕਰਨਗੇ। ਇਹ ਕਿੰਨੇ ਸਦੀਆਂ ਪੁਰਾਣੇ ਸ਼ਹੀਦ ਨੇ। ਮਤਲਬ ਕਹਿਣ ਦਾ ਭਾਵ ਇਹ ਆ, ਕੋਈ ਕਹੇ ਮੈਂ ਜਿੰਨਾ ਮਰਜ਼ੀ ਅਮੀਰ ਹਾਂ, ਕੋਈ ਕਹੇ ਮੇਰੀ ਐਡੀ ਪ੍ਰੋਪਰਟੀ ਆ, ਹੈ ਨਾ, ਕੋਈ ਯਾਦ ਤਾਂ ਨਹੀਂ ਕਰਦਾ ਉਹਨੂੰ। ਇਹਨਾਂ ਨੂੰ ਪੂਰੀ ਦੁਨੀਆ 'ਚ ਯਾਦ ਕੀਤਾ ਜਾਂਦਾ ਆ। ਕਿੰਨਾ ਟਾਈਮ, ਮਤਲਬ ਜੋ ਇਹਨਾਂ ਨੇ ਕੰਮ ਕੀਤਾ ਉਹ ਸਾਰਿਆਂ ਨਾਲੋਂ ਵੱਡਾ ਆ। ਅੱਜ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਨ ਹੈ। ਤੁਸੀਂ ਜਾਣਦੇ ਹੋ ਭਾਈ ਤਾਰੂ ਸਿੰਘ ਜੀ ਜਿਨ੍ਹਾਂ ਦਾ ਖੋਪੜ ਲਾ ਕੇ ਸ਼ਹੀਦ ਕੀਤਾ ਗਿਆ। ਨੌਜਵਾਨਾਂ ਨੂੰ ਇਹ ਸ਼ਬਦ ਕਈ ਵਾਰ ਨਹੀਂ ਸਮਝ ਆਉਂਦੇ, ਖੋਪੜ ਲਾਉਣਾ ਕੀ ਮਤਲਬ, ਸਿਰ ਦਾ ਆਹ ਪਾਰਟ, ਠੀਕ ਆ, ਤੁਹਾਡੇ ਹੈੱਡ ਦਾ ਆਹ ਪਾਰਟ ਲਾ ਦੇਣਾ, ਮਤਲਬ ਕੇਸਾਂ ਸਮੇਤ ਤੁਹਾਡੇ ਹੇਅਰਸ ਨਾਲ ਕੌਮੀ ਸ਼ਹੀਦੀ ਹੋਈ ਆ ਉਹਨਾਂ ਦੀ, ਹੈ ਨਾ। ਦੇਖੋ, ਐਨੀਮੇਟਡ ਫਿਲਮਾਂ ਵੀ ਬਣੀਆਂ ਨੇ, ਸਾਰਿਆਂ ਨੇ ਨਹੀਂ ਦੇਖੀ ਹੋਣੀ, ਤਕਰੀਬਨ ਦੇਖੀਆਂ ਵੀ ਨੇ। ਕਈ ਸਿੰਘ ਕਥਾ ਸੁਣਦੇ ਨੇ, ਕਈ ਨੌਜਵਾਨ ਇਤਿਹਾਸ ਪੜ੍ਹਦੇ ਨੇ, ਕਈ ਨਹੀਂ ਪੜ੍ਹਦੇ, ਹੈ ਨਾ, ਇਕੱਲੀ ਫੋਟੋ ਦੇਖਦੇ ਨੇ। ਕਈਆਂ ਨੂੰ ਲੱਗਦਾ ਵੀ ਇਹ ਸ਼ਾਇਦ ਵੈਸੇ ਕਹਾਣੀ ਆ, ਕੋਈ ਕਹਾਣੀ ਨਹੀਂ, ਇਹ ਅਸਲੀਅਤ ਆ। ਉਹਨਾਂ ਦਾ, ਭਾਈ ਤਾਰੂ ਸਿੰਘ ਜੀ ਦਾ ਖੋਪੜ ਲਾ ਕੇ ਸ਼ਹੀਦ ਕੀਤਾ ਗਿਆ। ਹੁਣ ਭਾਈ ਤਾਰੂ ਸਿੰਘ ਜੀ ਕੌਣ ਸੀ? ਕਹਿ ਹੋ ਜਾਂਦਾ ਵੀ ਤਾਰੂ ਸਿੰਘ ਜੀ ਕੌਣ ਸੀ, ਪਰ ਗੁਰਬਾਣੀ ਕਹਿੰਦੀ ਆ ਵੀ ਸ਼ਹੀਦ ਕਿਤੇ ਨਹੀਂ ਜਾਂਦੇ, ਹੈ ਨਾ। ਭਾਈ ਤਾਰੂ ਸਿੰਘ ਜੀ ਕੌਣ ਨੇ? ਭਾਈ ਤਾਰੂ ਸਿੰਘ ਆਪਾਂ ਨੇ ਆਪਣੇ ਨਾ ਜਿਹੜੇ ਆਪਣੇ ਯੂਥ ਆ, ਤੁਸੀਂ ਨੌਜਵਾਨ ਹੋ, ਤੁਹਾਡੇ ਮਨ ਵਿੱਚ ਕਈ ਵਾਰ ਇਹ ਆ ਜਾਂਦਾ ਆ ਸ਼ਾਇਦ ਭਾਈ ਤਾਰੂ ਸਿੰਘ ਸ਼ਾਇਦ ਕੋਈ ਬਹੁਤ ਬਜ਼ੁਰਗ ਹੋਣਗੇ, ਭਾਈ, ਹੈ ਨਾ, ਭਾਈ ਮਤਲਬ ਬਹੁਤ ਬਜ਼ੁਰਗ ਹੋਣਗੇ, ਚਿੱਟੀ ਦਾੜ੍ਹੀ ਵਾਲੇ ਹੋਣਗੇ। ਪਤਾ ਉਹਨਾਂ ਦੀ ਉਮਰ ਕਿ ਮਤਲਬ ਉਹਨਾਂ ਨੇ ਆਪਣੇ ਸਰੀਰਕ ਰੂਪ ਵਿੱਚ ਕਿੰਨੀ ਉਮਰ ਹੰਢਾਈ ਆ? 25 ਸਾਲ। 25 ਸਾਲ ਦੀ ਉਮਰ 'ਚ ਸ਼ਹੀਦੀ ਹੋ ਗਈ ਸੀ, 25 ਈਅਰ। 25 ਸਾਲ ਦੀ ਉਮਰ ਕਿਹੋ ਜਿਹੀ? ਜਿਵੇਂ ਮੇਰੇ ਦਾੜ੍ਹੀ ਆ, ਦਾੜ੍ਹੀ ਥੋੜ੍ਹੀ ਜਿਹੀ ਥੋੜ੍ਹੀ ਥੋੜ੍ਹੀ ਆਈ ਹੋਵੇ ਮੁੰਡੇ ਦੇ, ਥੋੜ੍ਹੀਆਂ ਥੋੜ੍ਹੀਆਂ ਮੱਛਾਂ ਆਈਆਂ, ਹੁਣ ਕਾਲੀ ਦਾੜ੍ਹੀ ਥੋ, ਹੈ ਨਾ, ਮਤਲਬ ਤੁਸੀਂ ਜਾਣਦੇ ਹੋ। ਤੁਸੀਂ ਇਹ ਦੇਖ ਲਓ ਵੀ 25 ਸਾਲ ਦਾ ਨੌਜਵਾਨ, ਇਹ ਦੇਖੋ ਹੁਣ ਅੱਜ ਕੱਲ੍ਹ ਦੇ 25 ਸਾਲ ਦੇ ਨੌਜਵਾਨ ਕੀ ਕਰਦੇ ਨੇ, ਉਹਨਾਂ ਦੀਆਂ ਡਿਮਾਂਡਾਂ ਕੀ ਨੇ, ਉਹਨਾਂ ਦੇ ਸ਼ੌਂਕ ਕੀ ਨੇ, ਕੀ ਸ਼ੌਂਕ ਨੇ ਤੁਸੀਂ ਜਾਣਦੇ ਹੀ ਹੋ। ਆਈਫੋਨ ਨਿਊ ਬ੍ਰਾਂਡ ਦਾ, ਜਾਂ ਆਪਣੇ ਲਾਈਕਸ ਲੈਣੇ, ਜਾਂ ਫੋਲੋਅਰ ਲੈਣੇ, ਮਸ਼ਹੂਰ ਹੋਣਾ ਕਿਸੇ ਵੀ ਤਰ੍ਹਾਂ, ਹੈ ਨਾ, ਆਪਣੇ ਆਪਣੇ ਸ਼ੌਂਕ। 25 ਸਾਲ ਦਾ ਨੌਜਵਾਨ ਕਾਲਜਾਂ ਵਿੱਚ ਪ੍ਰਧਾਨ ਕੀ ਕਰਦਾ? 25 ਸਾਲ ਦਾ ਨੌਜਵਾਨ ਆਪਣੇ ਆਪ ਨੂੰ ਪਾਪੂਲਰ ਕਰਨ ਵਾਸਤੇ ਕੁਛ ਵੀ ਕਰਦਾ। ਪਰ ਉਹ ਭਾਈ ਤਾਰੂ ਸਿੰਘ ਜੀ ਨੇ, ਜਿਨ੍ਹਾਂ ਨੇ ਕੇਸ ਨਹੀਂ ਕਤਲ ਕਰਾਏ, 25 ਸਾਲ ਦੀ ਉਮਰ ਵਿੱਚ ਉਹਨਾਂ ਨੇ ਕੇਸ ਨਹੀਂ ਕਤਲ ਕਰਾਏ। ਹੁਣ ਤੁਸੀਂ ਆਪ ਦੇਖੋ, 20 ਸਾਲ ਦੀ ਉਮਰ ਵਿੱਚ ਜੇ ਕਿਸੇ ਨੂੰ ਕਹੀਏ ਵੀ ਅੰਮ੍ਰਿਤ ਛਕ ਲਾ, ਕੋਈ ਗੱਲ ਨਹੀਂ ਜੀ, ਮੈਂ ਬਾਹਰ ਜਾ ਕੇ ਛਕ ਲਊਂਗਾ। 20 ਸਾਲ ਦੀ ਉਮਰ ਵਾਲੇ ਨੌਜਵਾਨ ਨੂੰ, 25 ਸਾਲ ਦੀ ਉਮਰ ਵਾਲੇ ਨੌਜਵਾਨ ਨੂੰ ਜੇ ਕਹੀਏ ਵੀ ਕੇਸ ਰੱਖ ਲਾ, ਦਾੜ੍ਹੀ ਰੱਖ ਲਾ, ਮੇਰੀ ਟੌਹਰ ਖਰਾਬ ਹੋ ਜੂਗੀ, ਮੈਨੂੰ ਲੋਕ ਕੀ ਕਹਿਣਗੇ, ਮੈਨੂੰ ਲੋਕ ਬਾਬਾ ਕਹਿਣਗੇ, ਮੈਂ ਕੋਈ ਗੱਲ ਨਹੀਂ ਫੇਰ ਛਕ ਲਊਂਗਾ ਅੰਮ੍ਰਿਤ, ਕੋਈ ਗੱਲ ਨਹੀਂ। ਉਹ ਦੇਖੋ ਤੁਸੀਂ, ਹੁਣ ਤਾਂ ਦੇਖੋ ਲੋਕ ਤੁਹਾਨੂੰ ਦੱਸ ਰਹੇ ਨੇ ਨਾ ਵੀ ਆਹ ਕੁਛ ਹੋਇਆ, ਕੇਸ ਰੱਖੋ, ਹੁਣ ਕਿਸੇ ਨੇ ਖੋਪੜੀ ਤਾਂ ਨਹੀਂ ਲਾਉਣੀ ਹੈਗੀ, ਹੈ। ਉਸ ਸਮੇਂ
ਸ਼ਹੀਦੀ ਕਿਵੇਂ ਹੋਈ ਸੀਗੀ ਦੇਖੋ, ਉਹ ਸੇਵਾ ਕਰਦੇ ਸੀਗੇ ਗੁਰਸਿੱਖਾਂ ਦੀ। ਉਹ ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਭੈਣ ਜੀ, ਹੈ ਨਾ, ਪਿਤਾ ਜੀ ਉਹਨਾਂ ਦੇ ਸ਼ਹੀਦ ਹੋ ਗਏ ਸੀ ਪਹਿਲਾਂ, ਮਤਲਬ ਲੰਗਰ ਛਕਾਉਂਦੇ ਸੀਗੇ, ਫਿਰ ਉਹਨਾਂ ਨੂੰ ਅਰੈਸਟ ਕੀਤਾ, ਹੈ ਨਾ। ਦੇਖੋ ਇੱਕ ਹੋਰ ਗੱਲ, ਇੱਕ ਗੁਰ 25 ਸਾਲ ਦੀ ਉਮਰ ਕੀ ਹੁੰਦੀ ਆ, 25 ਸਾਲ ਦੀ ਉਮਰ ਵਿੱਚ ਉਹਨਾਂ ਨੇ ਜਦੋਂ ਜ਼ਕਰੀਆ ਖਾਨ ਮਤਲਬ ਰਾਜਾ ਉਸ ਸਮੇਂ ਦਾ, ਉਹੀਓ ਨਾ ਸਮਝੋ ਵੀ ਮਾੜੀ ਮੋਟੀ ਗੱਲ ਹੋਣੀ ਆ, ਜ਼ਕਰੀਆ ਖਾਨ ਨੇ ਜਦੋਂ ਉਹਨਾਂ ਦੇ ਕੇਸਾਂ ਬਾਰੇ ਗਲਤ ਬੋਲਿਆ, ਕੇਸ ਮਤਲਬ ਹੇਅਰਸ ਮੈਨੂੰ ਕਹਿਣਾ ਪੈਂਦਾ ਕਿਉਂਕਿ ਵੀਡੀਓ ਤਰ੍ਹਾਂ ਤਰ੍ਹਾਂ ਦੇ ਲੋਕ ਦੇਖਦੇ ਨੇ, ਹੈ ਨਾ, ਕਈਆਂ ਨੂੰ ਸ਼ਬਦਾਂ ਦਾ ਨਹੀਂ ਪਤਾ ਹੁੰਦਾ। ਉਹਨਾਂ ਨੇ ਇਹ ਕਿਹਾ ਸੀ ਜ਼ਕਰੀਆ ਖਾਨ ਨੂੰ ਵੀ ਮੈਂ ਤੈਨੂੰ ਜੁੱਤੀ ਲਾ ਕੇ ਲੈ ਕੇ ਜਾਊਂ ਮੂਹਰੇ, ਜੁੱਤੀ ਲਾ ਕੇ ਆਪਦੀ, ਮਤਲਬ ਕਹਿਣ ਦਾ ਭਾਵ ਇੰਨੀ ਉਹ ਉਹਨਾਂ ਦੇ ਬਚਨਾਂ ਵਿੱਚ, ਉਹਨਾਂ ਦੇ ਬੋਲਾਂ 'ਚ ਸ਼ਕਤੀ, ਉਹ ਚੀਜ਼ ਹੋਈ। ਪਤਾ ਕਿਵੇਂ ਹੋਈ? ਜਦੋਂ ਭਾਈ ਤਾਰੂ ਸਿੰਘ ਜੀ ਸ਼ਹੀਦੀ ਹੋ ਗਈ ਸੀਗੀ, ਸ਼ਹੀਦੀ ਹੋ ਗਈ ਕਿਵੇਂ, ਉਹਨਾਂ ਨੇ ਖੋਪੜੀ ਲਾਤੀ ਰੰਬੀ ਨਾਲ। ਰੰਬੀ ਪਤਾ ਕੀ ਹੁੰਦੀ ਆ? ਇੱਕ ਇੰਸਟਰੂਮੈਂਟ ਹੁੰਦਾ ਆ, ਇੱਕ ਮਤਲਬ ਮਤਲਬ ਹੁੰਦੀ ਹੈ ਚੀਜ਼, ਜਿਵੇਂ ਥੌੜੀ ਵਗੈਰਾ ਇੱਥੇ, ਉਹਨੇ ਪਤਾ ਲੱਗੀ ਵੀ ਛੈਣੀ ਹੁੰਦੀ, ਛੈਣੀ ਲਾ ਕੇ ਇੱਥੇ ਲਾਈ ਗਈ। ਮਤਲਬ ਉਹ ਲਾਉਣ ਤੋਂ ਬਾਅਦ 21 ਦਿਨ ਭਾਈ ਤਾਰੂ ਸਿੰਘ ਜੀ ਜਿਉਂਦੇ ਰਹੇ, ਉਹਨਾਂ ਦੀ ਚਲੋ ਮਲਮ ਪੱਟੀ ਕਰਦੇ ਰਹੇ, 21 ਦਿਨ ਉਹ ਨਿਤਨੇਮ ਕਰਦੇ ਰਹੇ। ਦੇਖੋ ਇਹ ਵੀ ਪੁਆਇੰਟ ਆਉਂਦਾ ਆ, ਇਹ ਨਾ ਸੋਚੋ ਵੀ ਇਹ ਸ਼ਹੀਦੀ ਹੋ ਗਈ, ਉਹ ਚਲੇ ਗਏ ਦੁਨੀਆ ਤੋਂ। 21 ਦਿਨ ਨਿਤਨੇਮ ਸੁਣਦੇ ਰਹੇ, ਕਰਦੇ ਰਹੇ। 21 ਦਿਨਾਂ ਬਾਅਦ ਉਹ ਜਿਹੜਾ ਜ਼ਕਰੀਆ ਖਾਨ ਸੀਗਾ ਉਹਦੀ ਡੈਥ ਹੋਈ। ਜੁੱਤੀ ਵਾਲਾ ਹੁਣ ਗੱਲ ਦੱਸਾਂ, ਜਦੋਂ ਸ਼ਹੀਦੀ ਹੋਣ ਤੋਂ ਬਾਅਦ ਜਿਹੜਾ ਜ਼ਕਰੀਆ ਖਾਨ ਸੀਗਾ ਉਹਦਾ ਪਿਸ਼ਾਬ ਰੁਕਣ ਲੱਗ ਗਿਆ ਸੀਗਾ, ਮਤਲਬ ਉਹਨੂੰ ਬੋਡੀ 'ਚ ਉਹਦੇ ਖਰਾਬੀ ਆ ਗਈ ਸੀਗੀ। ਉਹਨੇ ਤਰ੍ਹਾਂ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਨਾਲ ਵੈਦਾਂ ਨਾਲ ਇਲਾਜ ਕਰਾਇਆ, ਵੈਦਾਂ ਦੇ ਥਰੂ, ਡਾਕਟਰਾਂ ਦੇ ਥਰੂ ਲਾ ਲਓ, ਉਹਦਾ ਇਲਾਜ ਨਹੀਂ ਹੋਇਆ। ਕਿਸੇ ਨੇ ਉਹਨੂੰ ਕਿਹਾ ਵੀ ਆਪਣੇ ਸਿਰ ਦੇ ਵਿੱਚ ਜੁੱਤੀ ਮਾਰ ਭਾਈ ਤਾਰੂ ਸਿੰਘ ਜੀ ਦੀ, ਤੁਸੀਂ ਦੇਖੋ। ਫਿਰ ਉਹ 25 ਸਾਲ ਦੇ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਮੰਗਾਈ ਗਈ, ਜਦੋਂ ਉਹ ਸਿਰ 'ਤੇ ਮਾਰਦੇ ਸੀਗੇ ਜ਼ਕਰੀਆ ਖਾਨ ਦੇ, ਉਹਦਾ ਪਿਸ਼ਾਬ ਉਹਨੂੰ ਤਾਂ ਆਉਂਦਾ ਸੀਗਾ, ਮਤਲਬ ਉਹ ਫਿਰ ਰਿਲੈਕਸ ਹੁੰਦਾ ਸੀਗਾ। ਇਹ ਦੇਖੋ ਸ਼ਕਤੀ, 25 ਸਾਲ ਦੇ ਗੁਰਸਿੱਖ ਵਿੱਚ ਸ਼ਹੀਦ ਹੋ ਗਏ ਪਰ ਕੇਸ ਨਹੀਂ ਕਤਲ ਕਰਾਏ। 25 ਸਾਲ ਦੀ ਆਪਣੀ ਕੀ ਡਿਮਾਂਡ? ਫੇਮਸ ਹੋਣਾ, ਲਾਈਕਸ, ਫੋਲੋਅਰਸ, ਆਈਫੋਨ, ਸੋਹਣੀਆਂ ਸੋਹਣੀਆਂ ਗੱਡੀਆਂ, ਸੋਹਣੀਆਂ ਸੋਹਣੀਆਂ ਗੰਨਾਂ, ਹੈ ਨਾ, ਮਤਲਬ ਇਵੇਂ ਜਿਵੇਂ ਅੱਜ ਕੱਲ੍ਹ ਗਾਣਿਆਂ 'ਚ ਚੱਲਦਾ ਆ। ਮੈਂ ਗਾਣੇ ਵਾਲੀ ਲੈਂਗੁਏਜ ਬੋਲਦਾ, ਤੁਸੀਂ ਜਿਵੇਂ ਕਹਿੰਦੇ ਤੁਹਾਨੂੰ ਸ਼ੌਂਕ ਨੇ, ਠੀਕ ਆ, ਮਤਲਬ ਸ਼ਸਤਰ ਰੱਖਣ ਦਾ ਤਾਂ ਸਿੱਖ ਨੂੰ ਹੁਕਮ ਆ ਗੁਰੂ ਸਾਹਿਬ ਵੱਲੋਂ, ਪਰ ਜਿਵੇਂ ਗਾਣਿਆਂ 'ਚ ਕਿਹਾ ਜਾਂਦਾ ਨਾ ਵੀ ਮੈਨੂੰ ਆਹ ਚੀਜ਼ ਦਾ ਸ਼ੌਂਕ ਆ, ਜਾਂ ਹਮਰ ਦਾ, ਜਾਂ ਫਰਾਰੀ ਦਾ, ਜਾਂ ਪਤਾ ਨਹੀਂ ਕਿਹੜੇ ਕਿਹੜੇ ਚੀਜ਼ਾਂ ਦਿਖਾਉਂਦੇ ਨੇ ਵੀ ਅਸੀਂ ਉਹ ਚੀਜ਼ ਦੇ ਸ਼ੌਂਕ ਆ। ਇਹ ਦੇਖ ਲਓ ਹੁਣ ਤੁਸੀਂ, ਜਿੱਡੇ ਮਰਜ਼ੀ ਸਿੰਗਰ ਆ ਜਾਣ, ਜਿੱਡਾ ਮਰਜ਼ੀ ਕੋਈ ਦੁਨੀਆ 'ਤੇ ਅਮੀਰ ਬੰਦਾ ਆ ਜਾਵੇ, ਉਹਨੂੰ ਮਹੀਨਾ ਲੋਕ, ਸਾਲ ਲੋਕ, 2 ਸਾਲ ਲੋਕ ਯਾਦ ਕਰਨਗੇ ਵੱਧ ਤੋਂ ਵੱਧ, ਪਰ ਕੋਈ ਇਹ ਨਹੀਂ ਵੀ ਉਹਨੂੰ ਦਿਨ 'ਤੇ ਕਈ ਟਾਈਮ ਯਾਦ ਕਰੂਗਾ। ਇੰਡੀਆ 'ਚ 2 ਟਾਈਮ, ਇੰਡੀਆ ਤੋਂ ਬਾਹਰ ਕਿਸੇ ਕੰਟਰੀ 'ਚ ਹੋਰ ਟਾਈਮ, ਕੰਟੀਨਿਊ ਯਾਦ ਕਰਦੇ ਨੇ ਭਾਈ ਤਾਰੂ ਸਿੰਘ ਜੀ ਨੂੰ ਲੋਕ। ਇਹ ਦੇਖੋ ਤੁਸੀਂ ਕਿੱਡੀ ਤਕੜੀ ਕਮਾਈ, ਮਤਲਬ ਸੋਚ ਕੇ ਦੇਖੋ ਇਹ ਚੀਜ਼ ਇੱਥੋਂ ਲਾਓ। 25 ਸਾਲ ਦੀ ਉਮਰ, ਇਹ ਨਾ ਸੋਚੋ ਵੀ ਭਾਈ ਤਾਰੂ ਸਿੰਘ ਜੀ ਬਜ਼ੁਰਗ ਹੋਣੇ ਆ ਬਹੁਤ, ਨੋ, ਕੋਈ ਬਜ਼ੁਰਗ ਨਹੀਂ। 25 ਸਾਲ ਦੀ ਉਮਰ 'ਚ ਸ਼ਹੀਦੀ ਹੋਈ ਆ ਉਹਨੂੰ, ਉਹਨਾਂ ਨੂੰ ਹੁਣ 25 ਸਾਲ ਦਿਆਂ ਨੂੰ ਵੱਡੇ ਵੱਡੇ ਮਹਾਰਥੀ 100-100 ਸਾਲ ਦੇ ਮੱਥਾ ਟੇਕਦੇ ਨੇ। ਭਾਈ ਤਾਰੂ ਸਿੰਘ ਜੀ, ਮੈਂ ਬੇਨਤੀ ਕਰਦਾ ਨੌਜਵਾਨੋਂ, ਇਤਿਹਾਸ ਸੁਣਨ ਤੋਂ ਬਾਅਦ ਇਹ ਨਾ ਹੋਵੇ ਤੁਸੀਂ ਫੋਟੋਆਂ ਲਾਓ, ਸਟੇਟਸ ਲਾਓ, ਕੇਸ ਰੱਖੋ, ਦਾੜੀਆਂ ਰੱਖੋ, ਠੀਕ ਆ। ਏਡੇ ਏਡੀਆਂ ਸ਼ਹੀਦੀਆਂ ਹੋਈਆਂ ਨੇ ਬਹੁਤ, ਮਤਲਬ ਦੇਖੋ ਪਹਿਲੀ ਗੱਲ ਤਾਂ ਆਪਣੇ ਮਨ 'ਚ ਇਹ ਨਾ ਲਿਆਓ ਵੀ ਤੁਸੀਂ ਸੋਹਣੇ ਲੱਗੋਗੇ ਜਾਂ ਨਹੀਂ ਲੱਗੋਗੇ, ਠੀਕ ਆ। ਮਤਲਬ ਦੇਖੋ ਇਹ ਗੁਰੂ ਨੇ ਤੁਹਾਨੂੰ ਬਖਸ਼ਿਆ, ਗੁਰੂ ਦੀ ਗੱਲ ਮੰਨੋ, ਬਾਕੀ ਉਹ ਗੱਲ ਹੈਗੀ ਆ ਵੀ ਸੋਹਣੇ ਬਹੁਤ ਲੱਗੋਗੇ, ਮਤਲਬ ਇਹ ਨਾ ਦੇਖੋ ਵੀ ਸੋਹਣੇ ਲੱਗਾਂਗੇ ਅਸੀਂ ਤਾਂ ਅਸੀਂ ਰੱਖੀਏ ਦਾੜੀਆਂ, ਮਤਲਬ ਤੁਸੀਂ ਗੁਰੂ ਵਾਲੇ ਬਣੋ, ਗੁਰੂ ਦੀ ਗੱਲ ਮੰਨੋ, ਪਰ ਇਹ ਗੱਲ ਸ਼ੋਅਰ ਆ ਵੀ ਬਹੁਤ ਜ਼ਿਆਦਾ ਸੋਹਣੇ ਲੱਗੋਗੇ, ਠੀਕ ਆ। ਗੁਰੂ ਨੇ ਤੁਹਾਡੇ ਵਾਸਤੇ ਬਹੁਤ ਵਧੀਆ ਸੋਚਿਆ ਹੋਇਆ, ਮਤਲਬ ਕਹਿਣ ਦਾ ਦੁਬਾਰਾ ਤੁਹਾਨੂੰ ਦੱਸਦਾ, 25 ਸਾਲ ਦੀ ਉਮਰ 'ਚ ਸ਼ਹੀਦ ਹੋਏ ਨੇ ਭਾਈ ਤਾਰੂ ਸਿੰਘ। ਉਹ ਇਹ ਨਾ ਸੋਚੋ ਵੀ ਬਹੁਤ ਵੱਡੀ ਉਮਰ ਹੋਣੀ ਆ, 25 ਸਾਲ ਦੀ ਉਮਰ ਦੀ ਡਿਮਾਂਡ ਕੀ ਆ ਇਹ ਦੇਖ ਲਿਓ ਹੁਣ। ਧੰਨਵਾਦ ਸਾਰਿਆਂ ਦਾ, ਅਤੇ ਵੀਡੀਓ ਠੀਕ ਲੱਗੇ, ਮੇਰੇ ਵਿਚਾਰ ਠੀਕ ਲੱਗਣ, ਸ਼ੇਅਰ ਕਰ ਦਿਓ। ਮੈਂ ਕੋਈ ਕਥਾਵਾਚਕ ਨਹੀਂ, ਕੋਈ ਫਿਲੋਸਫਰ ਨਹੀਂ ਹੈਗਾ, ਮੇਰੇ ਤੋਂ ਵਧੀਆ ਵਧੀਆ ਕਥਾਵਾਚਕ ਬਹੁਤ ਨੇ, ਤੁਸੀਂ ਸੁਣੋ ਕਥਾ ਭਾਈ ਬਿੰਦਰਪਾਲ ਜੀ ਦੀ, ਗਿਆਨੀ ਸੰਤ ਸਿੰਘ ਜੀ, ਮਸਕੀਨ ਜੀ ਦੀ, ਡੰਗਵੀਰ ਸਿੰਘ ਜੀ ਦੀ, ਬੰਤਾ ਸਿੰਘ ਜੀ ਦੀ, ਕੁਲਵੰਤ ਸਿੰਘ, ਸਾਰੇ ਵਧੀਆ ਨੇ ਮੇਰੇ ਤੋਂ ਸਾਰੇ, ਮੈਂ ਉਹਨਾਂ ਦੇ ਚਰਨਾਂ ਵਰਗਾ, ਪੈਰਾਂ ਵਰਗਾ ਵੀ ਨਹੀਂ ਹੈਗਾ, ਤੁਹਾਡਾ ਭਰਾ ਹਾਂ।
गुरु साहब मैनू समक्त बख्शन, कोई बोलते हुए गलती होगी हुए माफ़ कर दियो, अरदास करो महाराज मैनू समक्त बख्शन। वाहेगुरू जी का खालसा वाहेगुरू जी।